बिस्मिल्लाहिर्रहमानिर्रहीम, अस्सलाम वालेकुम। हाँ जी, की हाल ने भरावां दे? ठीक हो? सेहत भी है? ठीक है। इंटरनेशनल रैंकिंग दे मुताबक ये जिहड़ा ग्लॉक पिस्टल ना जी, ये दुनिया का पहले नंबर ते पिस्टल है, यानी कि मजबूत तरीन ते फायर लो इंटरनेशनल रैंकिंग च ये एक नंबर ते पिस्टल है। तो अज की वीडियो मैं तुहानूं थोड़ी जी तफसील इहदे बारे दसनी है कि कदों पिस्टल बनिया ते किहड़े किहड़े मॉडल इस कंपनी ने बनाए ने मशहूर मॉडल। 1963 दे विच ऑस्ट्रिया दे विच एक ग्लॉक कंपनी बनी, गैस्टर ग्लॉक नामी बंदे ने एक कंपनी बनाई। तो शुरू शुरू दे विच ना ये चाकू ते आर्मी दे छोटे मोटे समान एक कंपनी ग्लॉक बनाती सी। फिर 1980 दे विच इन्हां पिस्टल डिजाइन किया, जिहड़ा इहदा पहला पिस्टल सी जिहदा नाम सी ग्लॉक 17। ग्लॉक 17 पिस्टल 1982 दे विच इन्हां अपनी आस्ट्रियाई जिहड़ी फौज है ना जी, उन्हूं यह पिस्टल दिता। तो इन्हां दी कामयाबी की वजह भी यह पिस्टल बनिया, यह ग्लॉक 17। दुनिया च जनाब धुम मच गई इस पिस्टल की। हुण तक ग्लॉक कंपनी ने तकरीबन 50 तों उत्ते ही मॉडल बना दिते ने, जिन्हां दे विच मुख्तलिफ जनरेशन ने। असां अज दी वीडियो च गल करनी है जिहड़े मशहूर मशहूर मॉडल ने, उन्हां दी जे जनरेशन है, मिसाल दे तौर ते जनरेशन 3, जनरेशन 4, जनरेशन 5, उन्हां दी असां गल नहीं करनी। असां गल करनी है जिहड़े मेन मेन इन्हां मॉडल बनाए ने एक ग्लॉक वालिआं ने। जिहड़ा पहला मॉडल ग्लॉक कंपनी ने बनाया सी, इहदा नाम सी ग्लॉक 17। इहदे विच 9mm कैलिबर बोर इस्तेमाल होया सी। तो यह पहला पिस्टल सी जिन्हें इस कंपनी नू कामयाब किया सी, इस कंपनी का नाम कढ़िया सी। वीडियो दे विच तुसीं इह पिस्टल वेख सकते हो। अच्छा, ये ग्लॉक 17 तो बाद फिर जिहड़ा पिस्टल इस कंपनी ने बनाया उहदा नाम सी ग्लॉक 19। ग्लॉक 19 दे विच भी 9mm जिहड़ा बोर है वह इस्तेमाल होया। इहदे विच 9mm की गोली चलती सी। तो यह जिहड़ा ग्लॉक 19 है ये भी तुसीं वीडियो दे विच पिस्टल वेख सकते हो। इस तो बाद जिहड़ा मॉडल ग्लॉक वालिआं बनाया उहदा नाम सी ग्लॉक 20। ये जिहड़ा ग्लॉक 20 मॉडल है ना, इहदे विच 10mm कैलिबर बोर इस्तेमाल होया सी। तो ये आटो, फुल आटो यानी कि ब्रस्ट मारता सी, फुल आटो ये पिस्टल सी। तो वीडियो दे विच तुसीं इस पिस्टल नूं वेख सकते हो, ग्लॉक 20 पिस्टल नूं 10mm बोर इहदे विच इस्तेमाल होया सी ग्लॉक 20 दे विच। इस तो बाद जिहड़ा ग्लॉक कंपनी ने मॉडल बनाया उहदा नाम सी ग्लॉक 21। इहदा ग्लॉक 21 है ना, इहदे विच 45 बोर, जिहनूं असीं ACP 45 बोर, जिवें कोल्ट 1911 पिस्टल सी उन्हां मतलब कि उहदे विच जिहड़ा बोर बनाया सी 45 बोर, वह सेम इन्हां ने ग्लॉक वालिआं ने भी अपने पिस्टल दे विच 45 ACP बोर इस्तेमाल किया। तो ये बड़ा कामयाब पिस्टल इन्हां दा भी तसवर किया जाता है, 45 बोर वाला ग्लॉक वालिआं दा। लो जी, ग्लॉक 21 तो बाद इन्हां ने जिहड़ा नैक्सट पिस्टल बनाया, नैक्सट मॉडल बनाया उहदा नाम सी ग्लॉक 22। ये जिहड़ा ग्लॉक 22 पिस्टल है ना, इहदे विच 0.40 SNW बोर इस्तेमाल आ। वीडियो तुसीं यह पिस्टल वेख सकते हो, ग्लॉक 22। ग्लॉक 22 तो बाद जिहड़ा नैक्सट मॉडल बनया वह सी ग्लॉक 23। ग्लॉक 23 दे विच जिहड़ा बोर इस्तेमाल होया सी वह भी 0.40 SNW बोर जिहड़ा सी वह इहदे विच इस्तेमाल होया सी। तो वीडियो विच तुसीं ये पिस्टल वेख सकते हो। लो जी, ग्लॉक 23 तो बाद जिहड़ा नैक्सट मॉडल इन्हां बनाया ना ग्लॉक का वह सी ग्लॉक 26। ग्लॉक 26 दे विच 9mm की गोली चलती सी, 9mm बोर इन्हां ने इस्तेमाल किया। वीडियो तुसीं इस पिस्टल में वेख सकते हो। इस ग्लॉक 26 तो बाद जिहड़ा नैक्सट मॉडल आया उहदा नाम सी ग्लॉक 27। जिहड़ा ग्लॉक 27 है इहदे विच 0.40 SNW जिहड़ा बोर सी वह इस्तेमाल होया सी। तो यह जिहड़ा ग्लॉक 27 है यह भी तुसीं वीडियो विच वेख सकते हो। इस तो बाद जी जिहड़ा नैक्सट पिस्टल का मॉडल ग्लॉक ने बनाया उहदा नाम सी ग्लॉक 33। यह जिहड़ा ग्लॉक 33 पिस्टल है ना, इहदे विच 357 सिग बोर इस्तेमाल होया सी। तो यह वीडियो दे विच तुसीं इस पिस्टल नूं वेख सकते हो। इस पिस्टल तो बाद जिहड़ा नैक्सट मॉडल पिस्टल बनाया सी ना जी ग्लॉक ने उहदा नाम सी ग्लॉक 34। यह जिहड़ा ग्लॉक 34 पिस्टल है ना जी, इहदी बैरल जिहड़ी लंबाई सी ना बैरल दी, वह जितने भी दूसरे ग्लॉक पिस्टल ने सारिआं तों लंबी है। वीडियो दे विच तुसीं इस पिस्टल नूं वेख सकते हो। इस पिस्टल तो बाद जिहड़ा नैक्सट मॉडल ग्लॉक ने बनाया उहदा नाम सी ग्लॉक 35। ग्लॉक 35 दे विच 0.40 SNW बोर इस्तेमाल होया सी। तो वीडियो दे विच तुसीं इस पिस्टल नूं वेख सकते हो।
ਇਸ ਤੋਂ ਬਾਅਦ ਜਿਹੜਾ ਨੈਕਸਟ ਮਾਡਲ ਬਣਾਇਆ ਗਲੋਕ ਨੇ ਉਹਦਾ ਨਾਂ ਸੀ ਜਨਾਬ ਗਲੋਕ 43। ਇਹ ਜਿਹੜਾ ਗਲੋਕ 43 ਪਿਸਟਲ ਹੈ ਇਹਦੇ ਵਿੱਚ 9mm ਬੋਰ ਇਸਤੇਮਾਲ ਹੋਇਆ ਸੀ ਅਤੇ ਗਲੋਕ 45 ਦੇ ਵਿੱਚ ਵੀ 9mm ਜਿਹੜਾ ਬੋਰ ਹੈ ਉਹ ਇਸਤੇਮਾਲ ਹੋਇਆ ਸੀ ਅਤੇ ਇਸ ਟਾਈਮ ਕ੍ਰੋਸਓਵਰ ਜਿਹੜਾ ਮਾਡਲ ਹੈ ਨਾ ਇਹਨਾਂ ਦਾ ਜੀ ਇਹ ਗਲੋਕ 45 ਮਾਡਲ ਹੀ ਚੱਲਣ ਡਿਆ। ਅਤੇ ਇਹਨਾਂ ਦੀਆਂ ਨਾ ਅੱਗੋਂ ਜਨਰੇਸ਼ਨਾਂ ਨੇ, ਆ ਜਿਹੜੇ ਮੈਂ ਤੁਹਾਨੂੰ ਮਾਡਲ ਦੱਸੇ ਨੇ ਨਾ ਇਹਨਾਂ ਦੀਆਂ ਅੱਗੋਂ ਜਨਰੇਸ਼ਨਾਂ ਨੇ, ਜਨਰੇਸ਼ਨ 3, ਜਨਰੇਸ਼ਨ 4, ਜਨਰੇਸ਼ਨ 5। ਫਿਲਹਾਲ ਮੈਂ ਉਹਨਾਂ ਜਨਰੇਸ਼ਨਾਂ ਦੀ ਗੱਲ ਨਹੀਂ ਕੀਤੀ, ਅਗਰ ਉਹ ਵੀ ਵਿੱਚ ਐਡ ਕਰਦਾ ਤਾਂ ਵੀਡੀਓ ਬੜੀ ਲੰਮੀ ਹੋ ਜਾਣੀ ਸੀ। ਅੱਛਾ, ਇਸ ਤੋਂ ਬਾਅਦ ਮੈਂ ਇੱਕ ਵੀਡੀਓ ਬਣਾਵਾਂਗਾ ਉਹਦੇ 'ਚ ਮੈਂ ਦੱਸਾਂਗਾ ਪਾਕਿਸਤਾਨ ਦੇ ਵਿੱਚ ਕਿਹੜੇ ਕਿਹੜੇ ਗਲੋਕ ਪਿਸਟਲ ਦਸਤਿਆਬ ਨੇ ਅਤੇ ਪਾਕਿਸਤਾਨ 'ਚ ਉਹਨਾਂ ਦਾ ਰੇਟ ਕੀ ਹੈ, ਉਹ ਇਨਸ਼ਾਅੱਲਾ ਮੈਂ ਇੱਕ ਸੈਪਰੇਟ ਬਾਅਦ 'ਚ ਵੀਡੀਓ ਬਣਾਵਾਂਗਾ ਉਹਦੇ 'ਚ ਮੈਂ ਦੱਸਾਂਗਾ। ਇਹਨਾਂ ਮਾਡਲਾਂ ਤੋਂ ਬਾਅਦ ਗਲੋਕ ਨੇ ਇੱਕ MOS ਸੀਰੀਜ਼ ਦੇ ਪਿਸਟਲ ਵੀ ਬਣਾਏ ਸਨ। ਇਹਨਾਂ ਦੇ ਵਿੱਚ ਗਲੋਕ 19 ਸੀ ਅਤੇ ਗਲੋਕ 22 ਸੀ, ਇਹ ਦੋ ਮਾਡਲ ਨੇ। ਆ ਵੀਡੀਓ 'ਚ ਤੁਸੀਂ ਇਹ ਦੋਵੇਂ ਵੇਖ ਸਕਦੇ ਹੋ। ਇਹਨਾਂ ਦੇ ਉੱਤੇ ਆਪਟਿਕਸ ਅਤੇ ਲੇਜ਼ਰ ਵਗੈਰਾ, ਯਾਨੀ ਕਿ ਫੁੱਲ ਮੋਡੀਫਾਈਡ ਇਹ ਮਾਡਲ ਨੇ ਇਹ ਗਲੋਕ 'ਤੇ। ਗਲੋਕ 19 ਸੀ ਅਤੇ ਗਲੋਕ 22 ਸੀ। ਅਤੇ ਇਸ ਟਾਈਮ ਹਾਲ ਦੀ ਘੜੀਏ 'ਚ ਜਿਹੜੀ ਜਨਰੇਸ਼ਨ ਚੱਲਣ ਡਈ ਗਲੋਕ ਦੀ ਉਹ ਵੇ ਜਨਰੇਸ਼ਨ 5। ਜਨਰੇਸ਼ਨ 5 ਤੋਂ ਬਾਅਦ ਇਸ ਟਾਈਮ ਕੋਈ ਨਵੀਂ ਜਨਰੇਸ਼ਨ ਗਲੋਕ ਵਾਲਿਆਂ ਨੇ ਨਹੀਂ ਕੱਢੀ। ਇਹ ਸਨ ਜਨਾਬ ਜਿਹੜੇ ਮੇਨ ਮਾਡਲ ਸਨ ਗਲੋਕ ਪਿਸਟਲਾਂ ਦੇ। ਗਲੋਕ ਪਿਸਟਲ ਤੁਹਾਨੂੰ ਪਤਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਅਤੇ ਇੱਕ ਨੰਬਰ 'ਤੇ ਪਿਸਟਲ ਇਹ ਜਿਹੜਾ ਗਲੋਕ ਪਿਸਟਲ। ਇਹ ਜਿਹੜਾ ਪਿਸਟਲ ਨਾ ਜੀ, ਇਹਦਾ ਜਿਹੜਾ ਫਰੇਮ ਹੈ ਨਾ ਉਹ ਬਣਿਆ ਹੁੰਦਾ ਪੋਲੀਮਰ ਦਾ, ਅਤੇ ਜਿਹੜੀ ਉੱਤੇ ਸਲਾਈਡ ਹੈ ਉਹ ਵੇ ਮੈਟਲ ਦੀ, ਬੈਰਲ ਮੈਟਲ ਦੀ। ਭਾਵੇਂ ਦਾ ਫਰੇਮ ਪੋਲੀਮਰ ਦਾ ਹੈ, ਲੇਕਿਨ ਇਸ ਦੇ ਬਾਵਜੂਦ ਵੀ ਇਹ ਬਹੁਤ ਮਜ਼ਬੂਤ, ਬੜਾ ਲਾਈਟ ਵੇਟ ਅਤੇ ਬੜਾ ਹੰਢਣ ਵਾਲਾ ਪਿਸਟਲ ਹੈ। ਇਹ ਤੁਸੀਂ ਮੈਲਟਡਾਊਨ ਨੈੱਟ 'ਤੇ ਵੀਡੀਓ ਕੱਢ ਕੇ ਵੇਖ ਲਵੋ, ਸਭ ਨਾਲੋਂ ਜ਼ਿਆਦਾ ਫਾਇਰ ਇਹ ਪਿਸਟਲ ਕਰ ਜਾਂਦਾ। ਬੜਾ ਮਤਲਬ ਕਿ ਮਜ਼ਬੂਤ ਪਿਸਟਲ ਹੈ ਅਤੇ ਬੜਾ ਹਾਰਡ ਪਿਸਟਲ ਹੈ। ਉਸ ਤੋਂ ਬਾਅਦ ਇਹਦੇ 'ਚ ਜਿਹੜਾ ਮੈਕਾਨਿਜ਼ਮ ਹੈ ਨਾ ਉਹ ਬਿਲਕੁਲ ਸਿੰਪਲ ਹੈ, ਇਹਦੇ 'ਚ ਜ਼ਿਆਦਾ ਪੇਚੀਦਾ ਮੈਕਾਨਿਜ਼ਮ ਨਹੀਂ ਹੈ, ਜਿਹਦੀ ਵਜ੍ਹਾ ਤੋਂ ਇਹ ਦੁਨੀਆ ਦਾ ਪਹਿਲੇ ਨੰਬਰ 'ਤੇ ਪਿਸਟਲ ਹੈ ਇਹ ਗਲੋਕ ਪਿਸਟਲ। ਲਓ ਜੀ, ਅੱਜ ਦੀ ਵੀਡੀਓ 'ਚ ਗੱਲ ਕਰਨੀ ਹੈ ਆ ਜਿਹੜੇ 25-26 ਸਾਲ ਦੇ ਭਰਾ ਨੇ, ਮੁੰਡੇ ਨੇ, ਯੰਗ ਜਵਾਨ, ਅਤੇ ਇਹ ਆਪਣੀ ਜ਼ਿੰਦਗੀ ਗੁਜ਼ਾਰਦੇ ਪਏ ਨੇ 60-70 ਸਾਲ ਦੇ ਬਾਬਿਆਂ ਲਈ। ਉਹ ਕਿਵੇਂ ਗੁਜ਼ਾਰਦੇ ਪਏ ਨੇ ਮੈਂ ਤੁਹਾਨੂੰ ਅੱਜ ਦੀ ਵੀਡੀਓ 'ਚ ਦੱਸਣਾ। ਵੇਖੋ ਨਾ ਜੀ, ਮੈਂ ਮੰਨਣਾ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਪੈਸਾ ਬੜਾ ਜ਼ਰੂਰੀ ਹੈ, ਲੇਕਿਨ ਪੈਸੇ ਕਮਾਉਣ ਦੇ ਵਿੱਚ, ਮਿਹਨਤ ਦੇ ਵਿੱਚ ਆਪਣੇ ਆਪ ਨੂੰ ਨਹੀਂ ਭੁੱਲ ਜਾਣਾ ਚਾਹੀਦਾ। ਕੁਝ ਮੈਂ ਤੁਹਾਨੂੰ ਮਤਲਬ ਕਿ ਦੋ ਪੁਆਇੰਟ ਦੱਸਣਾ, ਚੋਖੇ ਲੰਮੇ ਨਹੀਂ। ਤੁਸੀਂ ਇਹ ਮੇਰੇ ਦੋ ਪੁਆਇੰਟਾਂ 'ਤੇ ਅਮਲ ਕਰਨਾ, ਇਸ ਤੋਂ ਬਾਅਦ ਤੁਸੀਂ ਜੋ ਮਰਜ਼ੀ ਕਰੋ, ਜਿੰਨੀ ਮਰਜ਼ੀ ਮਿਹਨਤ ਕਰੋ, ਮੈਂ ਨਹੀਂ ਤੁਹਾਨੂੰ ਡੱਕਦਾ। ਪਹਿਲੀ ਗੱਲ, ਤੁਸੀਂ ਜਨਾਬ ਆਪਣਾ ਖਿਆਲ ਰੱਖਣਾ, ਡੇਲੀ ਤੁਸੀਂ ਨਹਾਉਣਾ, ਆਪਣੀ ਸ਼ੇਵ ਦਾ ਖਿਆਲ ਰੱਖਣਾ। ਅਗਰ ਤਾਂ ਸ਼ੇਵ ਕਰਦੇ ਹੋ ਤਾਂ ਸ਼ੇਵ ਵੱਡੀ ਨਹੀਂ ਕਰਨੀ, ਇਹ ਨਹੀਂ ਕਿ ਬਾਬਿਆਂ ਤਰ੍ਹਾਂ ਵੱਡੀ ਸ਼ੇਵ ਕਰ ਛੱਡੋ ਅਤੇ ਪਤਾ ਸੋਰੀ ਕੋਈ ਨਹੀਂ, ਮਹੀਨਾ ਮਹੀਨਾ ਸ਼ੇਵ ਹੀ ਨਾ ਕਰਾਓ। ਅਗਰ ਸ਼ੇਵ ਕਰਾਉਂਦੇ ਹੋ, ਟਾਈਮ ਨਾਲ ਸ਼ੇਵ ਕਰਾਉਣੀ ਹੈ, ਆਪਣੀ ਕਟਿੰਗ ਦਾ ਖਿਆਲ ਰੱਖਣਾ, ਡੇਲੀ ਬੇਸ 'ਤੇ ਨਹਾਉਣਾ, ਪਹਿਲੀ ਗੱਲ। ਅਤੇ ਦੂਜੀ ਗੱਲ, ਆਪਣੇ ਦੋਸਤਾਂ ਵਾਸਤੇ ਟਾਈਮ ਕੱਢਣਾ ਅਤੇ ਆਪਣੇ ਰਿਸ਼ਤੇਦਾਰਾਂ ਵਾਸਤੇ ਟਾਈਮ ਕੱਢਣਾ, ਅਤੇ ਉਸ ਤੋਂ ਬਾਅਦ ਮਤਲਬ ਕਿ ਆਪਣੀ ਤੁਸੀਂ ਖੁਰਾਕ ਵੱਲ ਥੋੜ੍ਹੀ ਜਿਹੀ ਤਵੱਜੋ ਦੇਣੀ ਹੈ। ਲਓ ਜੀ, ਇਹ ਕੁਝ ਪੁਆਇੰਟ ਨੇ, ਤੁਸੀਂ ਇਹ ਜਿਹੜੇ ਮਤਲਬ ਕਿ ਪੁਆਇੰਟ ਨੇ ਇਹ ਜ਼ਿਹਨ 'ਚ ਰੱਖਣੇ ਨੇ। ਇਸ ਤੋਂ ਹਟ ਕੇ ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰੋ, ਮੈਂ ਨਹੀਂ ਤੁਹਾਨੂੰ ਡੱਕਦਾ। ਵੇਖੋ ਨਾ ਜੀ, ਹੁਣ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਕੀ ਹੈ ਜੀ, ਮਿਹਨਤ 'ਚ ਲੱਗਾ ਹੈ, ਆਪਣੀ ਪਰਵਾਹ ਕੋਈ ਨਹੀਂ, ਖਾਣ ਪੀਣ ਦੀ ਪਰਵਾਹ ਕੋਈ ਨਹੀਂ, ਰਿਸ਼ਤੇਦਾਰਾਂ ਦੀ ਪਰਵਾਹ ਕੋਈ ਨਹੀਂ, ਯਾਰਾਂ ਸੱਜਣਾਂ ਦੀ ਪਰਵਾਹ ਕੋਈ ਨਹੀਂ, ਅਤੇ ਇੰਜ ਹਾਲ ਵੇਖ ਲਓ ਅਤੇ ਜ਼ਿੰਦਗੀ ਯਾਨੀ ਕਿ ਇੰਝ ਗੁਜ਼ਾਰਨ ਡੇ ਨੇ ਜਿਵੇਂ ਕੋਈ 60-70 ਸਾਲ ਦਾ ਬਾਬਾ ਗੁਜ਼ਾਰਦਾ। ਗੱਲ ਕਰਨ ਦਾ ਮੇਰਾ ਮਕਸਦ ਇਹ ਕਿ ਆਪਣਾ ਲਾਈਫ ਸਟਾਈਲ ਥੋੜ੍ਹਾ ਜਿਹਾ ਚੇਂਜ ਕਰੋ। ਠੀਕ ਹੈ, ਪੈਸਾ ਜ਼ਰੂਰੀ, ਲੇਕਿਨ ਆਪਣੇ ਆਪ ਵੱਲ ਵੀ ਥੋੜ੍ਹੀ ਜਿਹੀ ਤਵੱਜੋ ਦੇਵੋ। ਵੇਖੋ ਨਾ ਜੀ, ਜਦੋਂ ਤੁਸੀਂ ਬੁੱਢੇ ਹੋ ਜਾਓਗੇ ਨਾ, ਅਤੇ ਬੁਢਾਪੇ ਦੇ ਵਿੱਚ ਇਨਸਾਨ ਕੋਲ ਵਾਲਾ ਕੀ ਹੁੰਦਾ? ਸਿਰਫ ਜਵਾਨੀ ਦੀਆਂ ਯਾਦਾਂ। ਅਤੇ ਜਵਾਨੀ ਦੀਆਂ ਯਾਦਾਂ ਕਦੋਂ ਬਣਦੀਆਂ? ਜਦੋਂ ਬੰਦਾ ਯਾਰਾਂ ਸੰਗੀਆਂ ਨਾਲ, ਯਾਰਾਂ ਦੋਸਤਾਂ ਨਾਲ ਨਿਕਲਦਾ, ਰਿਸ਼ਤੇਦਾਰਾਂ ਕੋਲ ਜਾਂਦਾ, ਫਿਰਦਾ ਟੁਰਦਾ। ਇਹ ਆਪਣੀਆਂ ਅੱਛੀਆਂ ਅੱਛੀਆਂ ਯਾਦਾਂ ਬਣਾਓ ਜਿਹੜੀਆਂ ਤੁਹਾਨੂੰ ਬੁਢਾਪੇ 'ਚ ਜਾ ਕੇ ਤੁਹਾਡਾ ਮਤਲਬ ਕਿ ਵਕਤ ਈਜ਼ੀ ਆਸਾਨੀ ਨਾਲ ਗੁਜ਼ਰੇ। ਆ ਤੁਸੀਂ ਅਕਸਰ ਕਿਤਾਬਾਂ 'ਚ ਵੀ ਪੜ੍ਹਿਆ, ਅਤੇ ਬਲਕਿ ਆ ਜਿੰਨੇ ਸਾਡੇ ਵਡੇਰੇ ਨੇ, ਤੁਸੀਂ ਕਦੀ ਇਹਨਾਂ ਨਾਲ ਵੀ ਬਹਿ ਕੇ ਗੱਲ ਕਰਿਆ ਜੇ, ਪੁੱਛਿਆ ਜੇ? ਇਹ ਜਿਸਲੇ ਇਕੱਲੇ ਬਹਿੰਦੇ ਨੇ ਨਾ, ਮਤਲਬ ਕਿ ਇੱਕ ਅਲੈਦਾ ਬੈਠੇ ਹੁੰਦੇ ਨੇ, ਅਤੇ ਆਪਣੀਆਂ ਜਵਾਨੀ ਦੀਆਂ ਯਾਦਾਂ ਮਤਲਬ ਕਿ ਉਹ ਵੇਲੇ ਯਾਦ ਕਰਕੇ ਅਤੇ ਆਪਣਾ ਵਕਤ ਸਪੈਂਡ ਕਰਦੇ ਨੇ। ਅਤੇ ਜਦੋਂ ਤੁਸੀਂ ਜਵਾਨੀ ਬਾਬਿਆਂ ਤਰ੍ਹਾਂ ਗੁਜ਼ਾਰਨੀ ਹੈ, ਵੇਖੋ ਨਾ ਜੀ, ਬੁੱਢਿਆਂ ਤਰ੍ਹਾਂ ਤੁਸੀਂ ਜਵਾਨੀ ਆਪਣੀ ਗੁਜ਼ਾਰ ਦੇਣੀ ਹੈ, ਅਤੇ ਤੁਹਾਡੇ ਕੋਲ ਬੁਢਾਪੇ ਵਿੱਚ ਤੁਹਾਡੇ ਕੋਲ ਕੀ ਹੋਣਾ? ਕੋਈ ਤੁਹਾਡੇ ਕੋਲ ਯਾਦ ਨਹੀਂ ਹੋਣੀ, ਕੋਈ ਅੱਛਾ ਲਮਹਾ ਨਹੀਂ ਹੋਣਾ। ਇਸ ਕਰਕੇ ਮੇਰਾ ਵੀਰ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ। ਪੈਸਾ ਕਮਾਓ, ਠੀਕ ਹੈ, ਪੈਸਾ ਬੜਾ ਜ਼ਰੂਰੀ ਹੈ, ਲੇਕਿਨ ਆਪਣੇ ਆਪ 'ਤੇ ਵੀ ਟਾਈਮ ਕੱਢੋ। ਜਵਾਨੀ ਦੇ ਵਿੱਚ ਬਾਬਿਆਂ ਵਾਲੀ ਜ਼ਿੰਦਗੀ ਨਾ ਗੁਜ਼ਾਰੋ, ਆਪਣੇ ਵਕਤ ਦੇ ਮੁਤਾਬਕ ਜ਼ਿੰਦਗੀ ਗੁਜ਼ਾਰੋ।
ਜਿਵੇਂ 25 ਸਾਲ 26 ਸਾਲ 30 ਸਾਲ ਦੇ ਬੰਦੇ ਗੁਜ਼ਾਰਦੇ ਨੇ ਉਵੇਂ ਜ਼ਿੰਦਗੀ ਗੁਜ਼ਾਰੋ। ਇਸ ਵੀਡੀਓ ਦੇ ਮੁਤਲਕ ਅਗਰ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੈ ਕਮੈਂਟਾਂ 'ਚ ਲਾਜ਼ਮੀ ਪੁੱਛੋ। ਦੁਨੀਆ ਦੇ ਜਿਹੜੇ ਹਿੱਸੇ 'ਤੇ ਵੀ ਉਹ ਖੁਸ਼ ਰਹੋ, ਸ਼ਾਦ ਰਹੋ, ਆਬਾਦ ਰਹੋ, ਦੁਆਵਾਂ 'ਚ ਯਾਦ ਰੱਖਿਆ। ਜੇ ਮਿਲਦੇ ਹਾਂ ਜੀ ਕਿਸੇ ਹੋਰ ਇਨਫਾਰਮੇਟਿਵ ਵੀਡੀਓ 'ਚ, ਇਜਾਜ਼ਤ ਦਿਓ ਜੀ, ਰੱਬ ਸੋਹਣੇ ਦੇ ਵਾਲੇ।